ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਜਦੋਂ ਸ਼ੌਂਕ ਹੀ ਮਹਿੰਗੇ ਨੰਬਰਾਂ ਦਾ ਹੋਵੇ ਤਾਂ ਗੱਲ ਹੀ ਵੱਖਰੀ ਹੈ। ਤਾਂ ਦੱਸ ਦਈਏ ਕਿ ਅਜਿਹਾ ਹੀ ਸ਼ੌਂਕ ਹੁਣ ਚੰਡੀਗੜ੍ਹੀਆਂ ਨੂੰ ਪੈਂਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਨੰਬਰਾਂ ਦੀ ਬੋਲੀ ਹੋਈ ਤੇ ਲੋਕਾਂ ਨੇ ਲੱਖਾਂ ਰੁਪਏ ਖਰਚ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ CH01CT ਸੀਰੀਜ਼ ਦੇ ਨੰਬਰਾਂ ਦੀ ਨਿਲਾਮੀ ਹੋਈ ਹੈ, ਜਿਸ ਦੇ ਵਿੱਚ 0001 ਨੰਬਰ ਸਭ ਤੋਂ ਮਹਿੰਗਾ ਵਿਕਿਆ। 19,25,000 ਰੁਪਏ ਇਸ ਦੀ ਕੀਮਤ ਲਗਾਈ ਗਈ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ 0003 ਨੰਬਰ ਵੀ ਪਿੱਛੇ ਨਹੀਂ ਰਿਹਾ ਤੇ 11,56,000 ਰੁਪਏ 'ਚ ਇਹ ਨੰਬਰ ਖਰੀਦਿਆ ਗਿਆ। ਤਾਂ ਦੱਸ ਦਈਏ ਕਿ ਚੰਡੀਗੜ੍ਹੀਆਂ ਨੂੰ ਸ਼ੌਂਕ ਮਹਿੰਗੇ ਨੰਬਰਾਂ ਦਾ ਤੇ ਜਦੋਂ ਸ਼ੌਂਕ ਹੀ ਨੰਬਰਾਂ ਦਾ ਹੋਵੇ ਤਾਂ ਗੱਲ ਹੀ ਵੱਖਰੀ ਹੈ। ਤੇ ਇਸ ਦੇ ਨਾਲ ਹੀ 352 VIP ਨੰਬਰਾਂ ਦੀ ਨਿਲਾਮੀ ਹੋਈ ਹੈ, 1,56,98,000 ਰੁਪਏ ਦੀ ਕਮਾਈ ਹੋਈ ਹੈ। ਤਾਂ ਦੱਸ ਦਈਏ ਕਿ VIP ਨੰਬਰਾਂ ਦੀ ਨਿਲਾਮੀ ਹੋਈ ਸੀ, ਜਿਸ ਦੇ ਵਿੱਚ ਲੱਖਾਂ ਰੁਪਏ ਖਰਚ ਕਰਕੇ ਮਹਿੰਗੇ ਨੰਬਰ ਖਰੀਦੇ ਗਏ ਨੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ CH01CT ਸੀਰੀਜ਼ ਦੇ ਨੰਬਰਾਂ ਦੀ ਨਿਲਾਮੀ ਹੋਈ, 19,25,000 ਰੁਪਏ ਦੇ ਵਿੱਚ CH01CT 0001 ਨੰਬਰ ਵਿਕਿਆ ਤੇ ਇਸ ਦੇ ਨਾਲ ਹੀ CH01CT 0003 ਨੰਬਰ 11,56,000 ਦਾ ਵਿਕਿਆ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 352 VIP ਨੰਬਰਾਂ ਦੀ ਨਿਲਾਮੀ ਹੋਈ ਹੈ ਤੇ 1,56,98,000 ਰੁਪਏ ਦੀ ਕੁੱਲ ਕਮਾਈ ਹੋਈ ਹੈ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਜਦੋਂ ਸ਼ੌਂਕ ਹੀ ਮਹਿੰਗੇ ਨੰਬਰਾਂ ਦਾ ਹੋਵੇ ਤਾਂ ਗੱਲ ਹੀ ਵੱਖਰੀ ਹੈ। ਤਾਂ ਦੱਸ ਦਈਏ ਕਿ ਅਜਿਹਾ ਹੀ ਸ਼ੌਂਕ ਹੁਣ ਚੰਡੀਗੜ੍ਹੀਆਂ ਨੂੰ ਪੈਂਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਨੰਬਰਾਂ ਦੀ ਬੋਲੀ ਹੋਈ ਤੇ ਲੋਕਾਂ ਨੇ ਲੱਖਾਂ ਰੁਪਏ ਖਰਚ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ CH01CT ਸੀਰੀਜ਼ ਦੇ ਨੰਬਰਾਂ ਦੀ ਨਿਲਾਮੀ ਹੋਈ ਹੈ, ਜਿਸ ਦੇ ਵਿੱਚ 0001 ਨੰਬਰ ਸਭ ਤੋਂ ਮਹਿੰਗਾ ਵਿਕਿਆ। 19,25,000 ਰੁਪਏ ਇਸ ਦੀ ਕੀਮਤ ਲਗਾਈ ਗਈ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ 0003 ਨੰਬਰ ਵੀ ਪਿੱਛੇ ਨਹੀਂ ਰਿਹਾ ਤੇ 11,56,000 ਰੁਪਏ 'ਚ ਇਹ ਨੰਬਰ ਖਰੀਦਿਆ ਗਿਆ। ਤਾਂ ਦੱਸ ਦਈਏ ਕਿ ਚੰਡੀਗੜ੍ਹੀਆਂ ਨੂੰ ਸ਼ੌਂਕ ਮਹਿੰਗੇ ਨੰਬਰਾਂ ਦਾ ਤੇ ਜਦੋਂ ਸ਼ੌਂਕ ਹੀ ਨੰਬਰਾਂ ਦਾ ਹੋਵੇ ਤਾਂ ਗੱਲ ਹੀ ਵੱਖਰੀ ਹੈ। ਤੇ ਇਸ ਦੇ ਨਾਲ ਹੀ 352 VIP ਨੰਬਰਾਂ ਦੀ ਨਿਲਾਮੀ ਹੋਈ ਹੈ, 1,56,98,000 ਰੁਪਏ ਦੀ ਕਮਾਈ ਹੋਈ ਹੈ। ਤਾਂ ਦੱਸ ਦਈਏ ਕਿ VIP ਨੰਬਰਾਂ ਦੀ ਨਿਲਾਮੀ ਹੋਈ ਸੀ, ਜਿਸ ਦੇ ਵਿੱਚ ਲੱਖਾਂ ਰੁਪਏ ਖਰਚ ਕਰਕੇ ਮਹਿੰਗੇ ਨੰਬਰ ਖਰੀਦੇ ਗਏ ਨੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ CH01CT ਸੀਰੀਜ਼ ਦੇ ਨੰਬਰਾਂ ਦੀ ਨਿਲਾਮੀ ਹੋਈ, 19,25,000 ਰੁਪਏ ਦੇ ਵਿੱਚ CH01CT 0001 ਨੰਬਰ ਵਿਕਿਆ ਤੇ ਇਸ ਦੇ ਨਾਲ ਹੀ CH01CT 0003 ਨੰਬਰ 11,56,000 ਦਾ ਵਿਕਿਆ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 352 VIP ਨੰਬਰਾਂ ਦੀ ਨਿਲਾਮੀ ਹੋਈ ਹੈ ਤੇ 1,56,98,000 ਰੁਪਏ ਦੀ ਕੁੱਲ ਕਮਾਈ ਹੋਈ ਹੈ।